ਸੋ ਤੁਸੀਂ ਵੇਖ ਰਹੇ ਜੇ ਕਿ ਇਸ ਵੇਲੇ ਜਿਹੜੇ ਵੀਰ ਆ ਉੱਥੋਂ ਆਊਟਿੰਗ ਕਰ ਚੁੱਕੇ ਆ, ਬਿਲਕੁਲੋਂ ਜੋ ਵੀ ਜਿੰਨੇ ਸਿੰਘ ਹੈਗੇ ਸੀ ਬੁੱਤ ਮੋਰਚਾ ਕੇਸ ਵਾਲੇ ਉਹ ਆਊਟਿੰਗ ਕਰ ਰਹੇ ਆ ਔਰ ਸਾਹਮਣੇ ਆ ਰਹੇ ਨੇ ਉਹ, ਔਰ ਬਾਹਰ ਸੰਗਤਾਂ ਉਹਨਾਂ ਨੂੰ ਉਡੀਕ ਕਰ ਰਹੀਆਂ ਆ। ਬੁੱਤ ਔਰ ਮੋਰਚਾ ਵਿੱਚ ਜੋ ਅੰਮ੍ਰਿਤਪਾਲ ਸਿੰਘ ਅਤੇ ਉਹਦੇ ਨਾਲ ਦੇ ਜਿੰਨੇ ਵੀ ਸਿੰਘ ਆ ਤੁਸੀਂ ਵੇਖ ਰਹੇ ਜੇ ਸਾਰੇ ਇਸ ਵੇਲੇ ਬਾਹਰ ਆ ਰਹੇ ਆ ਔਰ ਸੰਗਤਾਂ ਖੜੀਆਂ, ਸੰਗਤਾਂ ਨਹੀਂ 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 ਆ ਸਿੰਘ ਵੇਖੋ ਜੀ ਤੁਸੀਂ ਸਾਹਮਣੇ ਆ ਰਹੇ ਜੀ, ਬਾਬਾ ਭਾਈ ਖਾਲਸਾ ਭਾਈ ਫਤਿਹ ਜੀ। ਹਾਂਜੀ, ਹੋਰ ਬਾਬਾ ਜੀ ਚੜ੍ਹਦੀ ਕਲਾ, ਚੜ੍ਹਦੀ ਕਲਾ। ਔਰ ਤੁਸੀਂ ਵੇਖ ਰਹੇ ਸਾਰੇ ਸਿੰਘ ਜੀ ਇਸ ਵੇਲੇ ਬਾਹਰ ਆ ਗਏ ਨੇ ਔਰ ਹਾਂਜੀ ਹਾਂਜੀ। ਅੰਮ੍ਰਿਤਪਾਲ ਜੀ ਕਿਸ ਤਰ੍ਹਾਂ ਲੱਗ ਰਿਹਾ? ਬਹੁਤ ਵਧੀਆ ਲੱਗਦਾ ਜੀ, ਕੁਛ ਨਹੀਂ ਆ। ਕੀ ਕਹੋਗੇ? ਧੰਨਵਾਦ ਕਰਦੇ ਜੀ ਸਾਰਿਆਂ ਦਾ, ਅਸੀਂ ਤਾਂ ਬਾਅਦ 'ਚ ਮਿਲਦੇ ਜੀ। ਬਹੁਤ ਵਧੀਆ ਲੱਗਿਆ ਜੀ, ਸੰਗਤ ਦਾ ਹੀ ਆ ਜੀ ਸਾਰਾ, ਸੰਗਤ ਦੀ ਜਗ੍ਹਾ ਦਾ ਫਤਿਹ ਫਤਿਹ ਨਾ ਕੋਈ ਗੱਲ ਚੜ੍ਹਦੀ ਗੱਲ ਜੀ। ਹਾਂਜੀ ਹਾਂਜੀ ਬਾਬਾ ਜੀ, ਕੋਈ ਗੱਲਾਂ ਨਹੀਂ ਜੀ, ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਹਾਂਜੀ ਹਾਂਜੀ ਚੜ੍ਹਦੀ ਕਲਾ ਜੀ, ਹਾਂਜੀ ਕੋਈ ਗੱਲਾਂ ਨਹੀਂ। ਜੇ ਵੀਰ ਅੰਮ੍ਰਿਤਪਾਲ ਦੁਆਰਾ ਪ੍ਰਬੰਧ ਸੁਧਾਰ ਲਹਿਰ ਦਾ ਹਿੱਸਾ ਬਣੋ ਤਾਂ ਜੋ ਸਾਡੇ ਨੌਜਵਾਨਾਂ ਨੂੰ ਜੇਲ੍ਹਾਂ ਨਾ ਵੇਖਣੀਆਂ ਪੈਣ, ਔਰ ਜਿਨ੍ਹਾਂ ਲੋਕਾਂ ਨੇ ਬੁੱਤ ਲਾਏ ਨੇ, ਬਾਦਲ ਪਰਿਵਾਰ ਨੇ ਲਾਏ ਜੀ, ਬਾਦਲ ਪਰਿਵਾਰ ਦੇ ਲੱਗੇ ਹੋਏ ਬੁੱਤਾਂ ਦਾ ਵਿਰੋਧ ਜਿੱਥੇ ਸਿੱਖ ਜਥੇਬੰਦੀਆਂ ਨੇ ਕੀਤਾ, ਸਿੱਖ ਸੰਗਤਾਂ ਨੇ ਕੀਤਾ, ਅਸੀਂ ਵੀ ਸਿੱਖ ਸਦਭਾਵਨਾ ਦਲ ਵੱਲੋਂ ਕੀਤਾ, ਉਹਨਾਂ ਸਾਰਿਆਂ ਦੇ ਰਿਣੀ ਆ। ਇਹਨਾਂ ਵੀਰਾਂ ਨੇ ਵੱਡਾ ਕਦਮ ਚੁੱਕਿਆ ਕਿ ਉਹ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਜਿਹਦੇ ਇਵਜ ਵਜੋਂ ਸਰਕਾਰ ਨੇ ਅੰਦਰ ਦਿੱਤੇ। ਉਸ ਦਿਨ ਤੋਂ ਲੈ ਕੇ ਕਿਸੇ ਨੇ ਉੱਥੇ ਮੋਰਚਾ ਲਾਇਆ, ਕਿਸੇ ਨੇ ਜਿੰਨਾ ਕਿਸੇ ਦਾ ਯੋਗਦਾਨ ਸੀ ਸਾਰਿਆਂ ਨੇ ਪਾਇਆ। ਅਸੀਂ ਸਮੁੱਚੇ ਰੂਪ ਵਿੱਚ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਜਿੱਥੇ ਧੰਨਵਾਦ ਕਰਦੇ ਹਾਂ, ਉਹਨਾਂ ਦੀ ਅਰਦਾਸ ਕਰਦੇ ਹਾਂ, ਔਰ ਨਾਲ ਮੈਂ ਇਹਨਾਂ ਵੀਰਾਂ ਨੂੰ ਨੌਜਵਾਨੀ ਨੂੰ ਸਿੱਖ ਸਦਭਾਵਨਾ ਦਲ ਵੱਲੋਂ ਸੇਵਾਦਾਰ ਹੁੰਦਾ ਹੋਇਆ ਅਪੀਲ ਕਰਦਾ ਹੈ ਵੀ ਬੁੱਤ ਅਜੇ ਖਾਲਸਾ ਇਹ ਵਿਰਾਸਤ ਵਿੱਚ ਵੀ ਲੱਗੇ ਨੇ, ਇਹੀ ਬੁੱਤ ਨਚਾਰਾਂ ਦੇ ਗੁਰੂ ਰਾਮਦਾਸ ਸਿਰ ਪੋਟ 'ਤੇ ਵੀ ਲੱਗੇ ਨੇ, ਜਿਹੜੇ ਸਿੱਖ ਸੱਭਿਆਚਾਰ ਦਾ ਜਿੱਥੇ ਕਤਲ ਕਰਦੇ ਨੇ ਉੱਥੇ ਸਿੱਖ ਭਾਵਨਾਵਾਂ ਨੂੰ ਠੇਸ ਮਾਰਦੇ ਨੇ, ਔਰ ਇਹਦੇ ਜ਼ਿੰਮੇਵਾਰ ਕੌਣ ਨੇ? ਬਾਦਲ ਪਰਿਵਾਰ, ਜਿਨ੍ਹਾਂ ਨੇ ਸਿੱਖ ਸੱਭਿਆਚਾਰ ਦਾ ਕਤਲ ਕਰਨ ਲਈ ਇਹ ਬੁੱਤ ਹਰਿਮੰਦਰ ਸਾਹਿਬ ਦੇ ਬਾਹਰ ਖੜ੍ਹੇ ਕੀਤੇ ਆ। ਅਤੇ ਮੈਂ ਸਮੁੱਚੀ ਨੌਜਵਾਨੀ ਨੂੰ ਬੇਨਤੀ ਕਰਦਾ ਹਾਂ, ਬੁੱਤ ਜੇ ਹਮੇਸ਼ਾ ਲਈ ਚੁੱਕਣੇ ਨੇ ਜਾਂ ਪੱਕੇ ਤੌਰ 'ਤੇ ਚੁੱਕਣੇ ਨੇ ਤਾਂ ਫਿਰ ਆਓ ਸਾਰੇ ਮਿਲ ਕੇ ਇੱਕ ਪਲੇਟਫਾਰਮ 'ਤੇ ਇਕੱਠੇ ਹੋਈਏ, ਔਰ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਰਾਹੀਂ ਸ਼੍ਰੋਮਣੀ ਕਮੇਟੀ ਅਤੇ ਅਕਾਲ ਤਖ਼ਤ ਸਾਹਿਬ ਨੂੰ ਆਜ਼ਾਦ ਕਰਾਈਏ ਤਾਂ ਕਿ ਭਵਿੱਖ ਵਿੱਚ ਕੋਈ ਬਾਦਲ ਕੋੜਮਾ ਨਰੈਣੂ ਸੋਚ ਦਾ ਧਾਰਨੀ ਬਣ ਕੇ ਇਹ ਦੁਬਾਰਾ ਇੱਦਾਂ ਦੇ ਬੁੱਤ ਇੱਥੇ ਨਾ ਲਾ ਸਕੇ।